अस्सलाम वालेकुम दोस्तों की हाल चाल ने तुहाडा ਅੱਜ ਦੀ ਇਸ ਵੀਡੀਓ ਵਿੱਚ ਅਸੀਂ ਡਿਸਕਸ ਕਰਾਂਗੇ ਆਰਡਰ ਬਲੌਕਸ ਦੇ ਬਾਰੇ ਜੋ ਕਿ ICT ਟ੍ਰੇਡਿੰਗ ਦੇ ਵਿੱਚ ਇੱਕ ਬਹੁਤ ਹੀ ਪਾਵਰਫੁਲ ਟੂਲ ਹੈ। ਮੈਂ ਤੁਹਾਡਾ ਵੈਲਕਮ ਕਰਦਾ ਹਾਂ ਆਪਣੇ ਚੈਨਲ ਤੇ ਜਿਹਦਾ ਨਾਮ ਹੈ ਟ੍ਰੇਡਰ ਡਬਲ ਜੀ, ਜਿੱਥੇ ਤੁਸੀਂ ਟ੍ਰੇਡਿੰਗ ਦੇ ਕੰਪਲੈਕਸ ਟੌਪਿਕਸ ਨੂੰ ਆਸਾਨ ਪੰਜਾਬੀ ਵਿੱਚ ਸਮਝਦੇ ਹਾਂ। ਪਿਛਲੀ ਦੋ ਵੀਡੀਓ ਵਿੱਚ ਅਸੀਂ ਡਿਸਕਸ ਕੀਤਾ ਸੀ, ਜਿਹੜੀ ਸਭ ਤੋਂ ਪਹਿਲੀ ਵੀਡੀਓ ਸੀ ਉਹਦੇ ਵਿੱਚ ਅਸੀਂ ਡਿਸਕਸ ਕੀਤਾ ਸੀ ICT ਟ੍ਰੇਡਿੰਗ ਦੇ ਬੇਸਿਕਸ ਦੇ ਬਾਰੇ 'ਚ। ਜਿਹੜੀ ਸਾਡੀ ਸੈਕੰਡ ਵੀਡੀਓ ਸੀ ਉਹਦੇ ਵਿੱਚ ਅਸੀਂ ਡਿਸਕਸ ਕੀਤਾ ਸੀ ਲਿਕੁਇਡਿਟੀ ਦੇ ਬਾਰੇ 'ਚ, ਤੇ ਆਪਾਂ ਤੁਹਾਨੂੰ ਕਿਹਾ ਸੀ ਅਗਲੀ ਵੀਡੀਓ ਸਾਡੀ ਆਰਡਰ ਬਲੌਕ ਦੇ ਬਾਰੇ 'ਚ ਹੋਏਗੀ ਤੇ ਅੱਜ ਦੀ ਵੀਡੀਓ ਹੈ ਸਾਡੀ ਆਰਡਰ ਬਲੌਕਸ ਦੇ ਬਾਰੇ 'ਚ। ਅਗਰ ਤੁਸੀਂ ਉਹਨਾਂ ਵੀਡੀਓਜ਼ ਨੂੰ ਨਹੀਂ ਦੇਖਿਆ ਤੇ ਬਾਅਦ ਵਿੱਚ ਉਹਨਾਂ ਵੀਡੀਓਜ਼ ਨੂੰ ਜ਼ਰੂਰ ਦੇਖ ਲੈਣਾ, ਉਹ ਮਸਟ ਹੈ ਦੇਖਣਾ। ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤਾ ਹੈ, ਇੱਕ ਪਲੇਲਿਸਟ ਵੀ ਕ੍ਰੀਏਟ ਕਰ ਦਿੱਤੀ ਹੈ ICT ਟ੍ਰੇਡਿੰਗ ਦੀ ਕੰਪਲੀਟ ਸੀਰੀਜ਼ ਦੀ ਪਲੇਲਿਸਟ ਤੁਸੀਂ ਉਹਦੇ ਥਰੂ ਦੇਖ ਸਕਦੇ ਹੋ। ਅੱਜ ਅਸੀਂ ਗੱਲ ਕਰਾਂਗੇ ਆਰਡਰ ਬਲੌਕ ਦੇ ਬਾਰੇ 'ਚ, ਜੋ ICT ਟ੍ਰੇਡਿੰਗ ਦਾ ਸਭ ਤੋਂ ਪਾਵਰਫੁਲ ਟੂਲ ਹੈ। ਜੇ ਤੁਸੀਂ ਸਮਾਰਟ ਮਨੀ ਸਟ੍ਰੈਟੇਜੀਜ਼ ਨੂੰ ਸਮਝਣਾ ਚਾਹੁੰਦੇ ਹੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ। ਦੋਸਤੋ ਸਿੰਪਲ ਵਰਡਸ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਆਰਡਰ ਬਲੌਕ ਕੀ ਹੁੰਦਾ ਹੈ, ਇਹ ਏਰੀਆ ਆਰਡਰ ਬਲੌਕ ਕਿੱਦਾਂ ਆਇਡੈਂਟੀਫਾਈ ਕਰੀਦਾ ਹੈ। ਆਰਡਰ ਬਲੌਕ ਉਹ ਏਰੀਆ ਹੈ ਜਿੱਥੇ ਸਮਾਰਟ ਮਨੀ ਆਪਣੀ ਟ੍ਰੇਡਸ ਪਲਾਨ ਕਰਦੇ ਨੇ। ਇਹ ਸਮਾਰਟ ਮਨੀ ਦੀ ਐਂਟਰੀਜ਼ ਤੇ ਐਗਜ਼ਿਟ ਨੂੰ ਰਿਪਰੈਜ਼ੈਂਟ ਕਰਦਾ ਹੈ। ਆਰਡਰ ਬਲੌਕ ਬੇਸਿਕਲੀ ਦੋ ਤਰ੍ਹਾਂ ਦੇ ਹੁੰਦੇ ਆ। ਜਿਹੜਾ ਸਭ ਤੋਂ ਪਹਿਲਾ ਆਰਡਰ ਬਲੌਕ ਹੈ ਉਹ ਹੈਗਾ ਬੁਲਿਸ਼ ਆਰਡਰ ਬਲੌਕ, ਤੇ ਸੈਕੰਡ ਜਿਹੜਾ ਆਰਡਰ ਬਲੌਕ ਹੈ ਉਹ ਹੈਗਾ ਬੇਰਿਸ਼ ਆਰਡਰ ਬਲੌਕ। ਇਹ ਬਲੌਕ ਸਮਾਰਟ ਮਨੀ ਟ੍ਰੇਡਰਸ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੁੰਦੇ ਆ, ਕਿਉਂਕਿ ਉਹ ਆਪਣੀ ਟ੍ਰੇਡਸ ਇਹਨਾਂ ਜ਼ੋਨਾਂ ਦੇ ਵਿੱਚ ਲਗਾਉਂਦੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਆਰਡਰ ਬਲੌਕ ਨੂੰ ਆਇਡੈਂਟੀਫਾਈ ਕਿਸ ਤਰ੍ਹਾਂ ਕਰੀਏ। ਚਲੋ ਇੱਕ ਤੁਹਾਨੂੰ ਸਿੰਪਲ ਐਗਜ਼ਾਮਪਲ ਦੱਸਦਾ। ਲਾਸਟ ਵੀਡੀਓ ਵਿੱਚ ਅਸੀਂ ਇੱਕ ਪ੍ਰਾਈਸ ਐਕਸ਼ਨ ਡਿਸਕਸ ਕੀਤੀ ਸੀ। ਸਭ ਤੋਂ ਪਹਿਲੇ ਅਗਰ ਬੁਲਿਸ਼ ਪ੍ਰਾਈਸ ਐਕਸ਼ਨ ਡਿਸਕਸ ਕਰੀਏ, ਆ ਹਾਇਰ ਲੋ ਹੈ ਸਾਡਾ, ਆ ਹਾਇਰ ਹਾਈ ਆ। ਮਾਰਕੀਟ ਹਾਇਰ ਲੋ ਨੂੰ ਬ੍ਰੇਕ ਕਰਦੀ, ਜੋ ਕਿ ਸਾਡਾ ਫਾਸਟ ਬ੍ਰੇਕਆਊਟ ਆ, ਜੋ ਕਿ ਲਿਕੁਇਡਿਟੀ ਲੈਣ ਵਾਸਤੇ ਮਾਰਕੀਟ ਮੈਨੂਪੂਲੇਸ਼ਨ ਕਰਦੀ ਆ। ਇੱਥੇ ਉਹਨੇ ਲਿਕੁਇਡਿਟੀ ਲਈ, ਲਿਕੁਇਡਿਟੀ ਲੈਣ ਤੋਂ ਬਾਅਦ ਮਾਰਕੀਟ ਨੇ ਇੰਪਲਸਿਵ ਮੂਵ ਲਿਆ। ਇੰਪਲਸਿਵ ਮੂਵ ਲੈਣ ਤੋਂ ਬਾਅਦ ਜਦੋਂ ਇੰਪਲਸਿਵ ਮੂਵ ਇੱਕ ਚੱਲਦੀ, ਉਸ ਤੋਂ ਪਹਿਲੇ ਵਾਲੀ ਜਿਹੜੀ ਕੈਂਡਲ ਆ ਅਸੀਂ ਉਹਨੂੰ ਆਰਡਰ ਬਲੌਕ ਕੰਸੀਡਰ ਕਰਦੇ ਹਾਂ। ਅਸੀਂ ਕੀ ਕਰਦੇ ਹਾਂ, ਉਹਨੂੰ ਆਰਡਰ ਬਲੌਕ ਮਾਰਕ ਕਰਕੇ ਇੱਥੋਂ ਅਸੀਂ ਐਂਟਰੀ ਲੈਂਦੇ ਤੇ ਮਾਰਕੀਟ ਨੂੰ ਪੰਪ ਕਰ ਦਿੰਦੇ। ਮਾਰਕੀਟ ਆਪਣੀ ਡਾਇਰੈਕਸ਼ਨ ਦੀ ਪੰਪ ਕਰ ਜਾਂਦੀ। ਇੱਥੇ ਇੱਕ ਸਾਡਾ ਇੱਕ ਆਰਡਰ ਬਲੌਕ ਕ੍ਰੀਏਟ ਹੋ ਰਿਹਾ ਹੁੰਦਾ ਹੈ। ਇਹ ਹੈ ਬੁਲਿਸ਼ ਪ੍ਰਾਈਸ ਐਕਸ਼ਨ ਦੀ ਐਗਜ਼ਾਮਪਲ, ਜਿਹਦੇ ਵਿੱਚ ਸਭ ਤੋਂ ਪਹਿਲੇ ਤੁਸੀਂ ਦੇਖਣਾ ਹੁੰਦਾ ਹੈ ਕਿ ਪ੍ਰਾਈਸ ਨੇ ਕਿੱਥੋਂ ਅਗਰੈਸਿਵ ਮੂਵ ਲਿਆ ਹੈ, ਜੈਸੇ ਇੱਕ ਬੁਲਿਸ਼ ਜਾਂ ਇੱਕ ਬੇਰਿਸ਼ ਕੈਂਡਲ ਬ੍ਰੇਕ ਕਰਦੀ ਹੋਵੇ। ਸੈਕਿੰਡ ਸਟੈਪ ਤੁਸੀਂ ਦੇਖਣਾ ਹੈ ਲਾਸਟ ਆਪੋਜ਼ਿਟ ਕੈਂਡਲ ਫਾਈਂਡ ਕਰੋ। ਉਹ ਕੈਂਡਲ ਜਿਹੜੀ ਪ੍ਰਾਈਸ ਮੂਵਮੈਂਟ ਤੋਂ ਪਹਿਲੇ ਬਣੀ ਹੋਵੇ, ਉਹ ਆਰਡਰ ਬਲੌਕ ਹੁੰਦਾ ਹੈ। ਤੀਸਰਾ, ਅਸੀਂ ਵੇਟ ਕਰਨਾ ਹੈ ਪ੍ਰਾਈਸ ਉਹਨੂੰ ਰੀਟੈਸਟ ਕਰੇ। ਅਸੀਂ ਰੀਟੈਸਟ ਦਾ ਵੇਟ ਕਰਨਾ ਹੈ, ਜਿੱਥੇ ਪ੍ਰਾਈਸ ਦੁਬਾਰਾ ਉਹਨੂੰ ਰੀਟੈਸਟ ਕਰਦੀ ਹੈ ਆਰਡਰ ਬਲੌਕ ਨੂੰ, ਉਸ ਤੋਂ ਬਾਅਦ ਟੈਸਟ ਕਰਕੇ ਆਪਣੀ ਡਾਇਰੈਕਸ਼ਨ 'ਚ ਮੂਵ ਕਰ ਜਾਂਦੀ ਹੈ। ਸਿੰਪਲ ਹੈ, ਤੁਹਾਨੂੰ ਦੱਸਿਆ ਬੁਲਿਸ਼ ਆਰਡਰ ਬਲੌਕ ਦੀ ਐਗਜ਼ਾਮਪਲ, ਜਿਹਦੇ ਵਿੱਚ ਇਹਦੇ ਮਾਰਕੀਟ ਨੇ ਕੀ ਕੀਤਾ ਹੈ, ਇੱਥੋਂ ਲਿਕੁਇਡਿਟੀ ਲਈ। ਲਿਕੁਇਡਿਟੀ ਦੇ ਬਾਰੇ ਤੁਹਾਨੂੰ ਦੱਸਿਆ ਸੀਗਾ, ਇਹ ਹੈਗੀ ਸਾਡੀ ਸੈਲ ਸਾਈਡ ਲਿਕੁਇਡਿਟੀ। ਮਾਰਕੀਟ ਨੇ ਸੈਲ ਸਾਈਡ ਲਿਕੁਇਡਿਟੀ ਲਈ, ਇੱਕ ਆਰਡਰ ਬਲੌਕ ਕ੍ਰੀਏਟ ਕੀਤਾ, ਰੀਟੈਸਟ ਕੀਤਾ, ਉੱਪਰ ਚਲੇਗੀ। ਇਹ ਹੈ ਬੁਲਿਸ਼ ਪ੍ਰਾਈਸ ਐਕਸ਼ਨ ਦਾ ਆਰਡਰ ਬਲੌਕ। ਅਸੀਂ ਇਹਨੂੰ ਇਸ ਤਰ੍ਹਾਂ ਦੇਖਦੇ ਹਾਂ। ਅਗਰ ਬੇਰਿਸ਼ ਦੇਖੀਏ, ਮਾਰਕੀਟ ਨੇ ਲੋਅਰ ਹਾਈ ਬਣਾਇਆ, ਲੋਅਰ ਲੋ ਬਣਾਇਆ, ਮਾਰਕੀਟ ਨੇ ਇੱਥੇ ਆ ਕੇ ਵਾਪਸ ਆਈ, ਮਾਰਕੀਟ ਲੋਅਰ ਲੋ ਨੂੰ ਟੇਕ ਕੀਤਾ। ਇਹ ਹੈਗੀ ਸਾਡੀ ਲਿਕੁਇਡਿਟੀ। ਮਾਰਕੀਟ ਵਾਪਸ ਆਪਣੇ ਆਰਡਰ ਬਲੌਕ ਲਿਆ, ਮਾਰਕੀਟ ਆਪਣੀ ਪ੍ਰਾਈਸ ਐਕਸ਼ਨ 'ਚ ਮੂਵ ਕਰ ਗਈ। ਇਹ ਹੈਗੀ ਸਾਡੀ ਬੇਰਿਸ਼ ਆਰਡਰ ਬਲੌਕ ਦੀ ਐਗਜ਼ਾਮਪਲ, ਜਿਹ 'ਚ ਮਾਰਕੀਟ ਨੇ ਬਾਈ ਸੈਲ ਲਿਕੁਇਡਿਟੀ ਲਈ, ਮਾਰਕੀਟ ਨੇ ਆਪਣੀ ਬਾਈ ਸੈਲ ਲਿਕੁਇਡਿਟੀ ਚੁੱਕੀ, ਉਸ ਤੋਂ ਬਾਅਦ ਪ੍ਰਾਈਸ ਐਕਸ਼ਨ ਇੰਪਲਸਿਵ ਪ੍ਰਾਈਸ ਐਕਸ਼ਨ ਆਇਆ। ਇੰਪਲਸਿਵ ਪ੍ਰਾਈਸ ਐਕਸ਼ਨ ਆਉਣ ਤੋਂ ਦੌਰਾਨ ਹੀ ਜਿਸ ਤੋਂ ਪਹਿਲੇ ਵਾਲੀ ਅਸੀਂ ਇੱਕ ਕੈਂਡਲ ਆ ਉਹਨੂੰ ਆਇਡੈਂਟੀਫਾਈ ਕਰਦੇ ਹਾਂ ਆਰਡਰ ਬਲੌਕ। ਆਰਡਰ ਬਲੌਕ ਕ੍ਰੀਏਟ ਕੀਤਾ, ਉਹਨੂੰ ਰੀਟੈਸਟ ਕੀਤਾ ਤੇ ਆਪਣੀ ਮਾਰਕੀਟ ਜਿਹੜੀ ਐਕਚੁਅਲ ਡਾਇਰੈਕਸ਼ਨ 'ਚ ਆ ਉੱਥੇ ਮੂਵ ਕਰ ਗਈ। ਇਹ ਜਿਹੜੀਆਂ ਤਿੰਨ ਚੀਜ਼ਾਂ ਵਾ ਜਿਹਦੇ ਵਿੱਚ ਤੁਸੀਂ ਪ੍ਰਾਈਸ ਐਕਸ਼ਨ ਨੂੰ ਦੇਖਣਾ, ਜਿੱਥੇ ਪ੍ਰਾਈਸ ਅਗਰੈਸਿਵਲੀ ਮੂਵ ਕੀਤੀ ਆ, ਪਹਿਲਾ ਪੁਆਇੰਟ ਉਹ ਆ, ਉਹ ਦੇਖਣਾ ਅਗਰੈਸਿਵਲੀ ਮੂਵ ਕੀਤੀ। ਉਸ ਤੋਂ ਜਿਹੜੀ ਪਿਛਲੀ ਕੈਂਡਲ ਆ, ਸਭ ਤੋਂ ਲਾਸਟ ਕੈਂਡਲ, ਉਹ ਸਾਡਾ ਆਰਡਰ ਬਲੌਕ ਹੋਏਗੀ, ਚਾਹੇ ਉਹ ਬੇਰਿਸ਼ ਆ ਚਾਹੇ ਬੁਲਿਸ਼ ਆ। ਦੂਸਰਾ, ਅਸੀਂ ਦੇਖਣਾ ਹੈ, ਵੇਟ ਕਰਨਾ ਹੈ ਉਹਦਾ ਰੀਟੈਸਟ ਦਾ। ਲਿਕੁਇਡਿਟੀ ਲੈਣ ਤੋਂ ਬਾਅਦ ਪ੍ਰਾਈਸ ਅਗਰੈਸਿਵਲੀ ਮੂਵ ਕੀਤੀ, ਪਿੱਛੇ ਇੱਕ ਆਰਡਰ ਬਲੌਕ ਬਣਾਇਆ, ਉਹਨੂੰ ਰੀਟੈਸਟ ਕੀਤਾ ਤੇ ਮਾਰਕੀਟ ਆਪਣੀ ਐਕਚੁਅਲ ਡਾਇਰੈਕਸ਼ਨ 'ਚ ਮੂਵ ਕਰ ਗਈ। ਸਭ ਤੋਂ ਪਹਿਲੇ ਪ੍ਰਾਈਸ ਐਕਸ਼ਨ ਆਬਜ਼ਰਵ ਕਰਨੀ ਹੈ। ਅਗਰ ਐਗਰੈਸਿਵ ਪ੍ਰਾਈਸ ਐਕਸ਼ਨ ਤੁਸੀਂ ਦੇਖਦੇ ਹੋ ਤਾਂ ਲਾਸਟ ਕੈਂਡਲ ਨੂੰ ਆਇਡੈਂਟੀਫਾਈ ਕਰਨਾ ਐਜ਼ ਅ ਆਰਡਰ ਬਲੌਕ, ਫਿਰ ਉਹਦਾ ਵੇਟ ਕਰਨਾ ਰੀਟੈਸਟ ਦਾ। ਤੇ ਆ ਸਿੰਪਲ ਉਹਦਾ ਸਟ੍ਰੈਟਜੀ ਹੈ ICT ਆਰਡਰ ਬਲੌਕਸ ਦੀ। ਆਰਡਰ ਬਲੌਕਸ ਆਇਡੈਂਟੀਫਾਈ ਕਰਕੇ ਤੁਸੀਂ ਮਾਰਕੀਟ ਦੇ ਅੰਦਰ ਸਮਾਰਟ ਮਨੀ ਦੀ ਸੋਚ ਨੂੰ ਸਮਝ ਸਕਦੇ ਹੋ। ਚਲੋ ਮੈਂ ਲਾਈਵ ਚਾਰਟ ਦੇ ਵਿੱਚ ਤੁਹਾਨੂੰ ਇੱਕ ਐਗਜ਼ਾਮਪਲ ਦੱਸਦਾ, ਉਹਦੇ ਵਿੱਚ ਬੁਲਿਸ਼ ਆਰਡਰ ਬਲੌਕ ਤੇ ਬੇਰਿਸ਼ ਆਰਡਰ ਬਲੌਕ ਦੇ ਬਾਰੇ ਡਿਸਕਸ ਕਰਦੇ ਹਾਂ। ਇਥੇਰੀਅਮ ਦਾ 5 ਮਿੰਟ ਦਾ ਚਾਰਟ ਆ। ਸਭ ਤੋਂ ਪਹਿਲੇ ਮੈਂ ਤੁਹਾਨੂੰ ਡਿਫਾਈਨ ਕਰਦਾ ਬੇਰਿਸ਼ ਆਰਡਰ ਬਲੌਕ ਦੇ ਬਾਰੇ 'ਚ। ਬੇਰਿਸ਼ ਆਰਡਰ ਬਲੌਕ ਕੀ ਹੁੰਦਾ ਹੈ?
आ देखो मार्केट लोअर हाई बना रही है, लोअर लो बनाया, उस बाद रेंज मूव करने लग गई, उस बाद नया लोअर हाई बनाया, लोअर लो बनाया, उस बाद इत्थे आके मार्केट ने लिक्विडिटी ग्रैब की प्रीवियस लोअर हाई दी। इन्हू मैं रिमूव करदा, आएगी साडी बाई साइड लिक्विडिटी जिहड़ी मार्केट ने ग्रैब की। बाई साइड लिक्विडिटी ग्रैब की, असी हुण इस ग्रैब तो बाद असी वेट करना मार्केट स्ट्रक्चर शिफ्ट का। मार्केट स्ट्रक्चर शिफ्ट साडा हुंदा पिया इत्थे, अगर मैं इनू मार्क करा आएगा साडा मार्केट स्ट्रक्चर शिफ्ट। ਹੁਣ ਦੇਖਣਾ ਸਾਡਾ ਇੰਪਲਸਿਵ ਮੂਵ ਜਦੋਂ ਆਇਆ ਸੀਗਾ ਉਹ ਤੋਂ ਪਹਿਲੇ ਵਾਲੀਆਂ ਕੈਂਡਲਾਂ ਜਿਹੜੀਆਂ ਕਿਹੜੀਆਂ ਆ, ਦੋ ਕੈਂਡਲਾਂ ਸੀਗੀਆਂ, ਇਸ ਤੋਂ ਬਾਅਦ ਮਾਰਕੀਟ ਥੋੜੀ ਨੀਚੇ ਆਈ, ਥੋੜੀ ਉੱਪਰ ਗਈ, ਫਿਰ ਮਾਰਕੀਟ ਨੀਚੇ ਆਈ ਤੇ ਐਕਚੁਅਲ ਜਿਹੜਾ ਸਾਡਾ ਆਰਡਰ ਬਲੌਕ ਬਣ ਰਿਹਾ ਹੈ ਉਹ ਆਲੀ ਕੈਂਡਲ ਬਣ ਰਹੀ ਹੈ ਬੇਰਿਸ਼ ਆਰਡਰ ਬਲੌਕ ਦੀ। ਬੇਰਿਸ਼ ਆਰਡਰ ਬਲੌਕ ਚ ਆ ਸਾਡਾ ਬੇਰਿਸ਼ ਆਰਡਰ ਬਲੌਕ ਹੈ, ਇਹਨੂੰ ਮੈਂ ਵਾਈਟ ਮਾਰਕ ਕਰ ਦਿੰਦਾ ਇਹ ਤਾਂ ਤੁਹਾਨੂੰ ਈਜ਼ੀਲੀ ਆਇਡੈਂਟੀਫਾਈ ਕਰਨ ਚ ਆਸਾਨੀ ਹੋਏਗੀ। ਹੁਣ ਅਸੀਂ ਵੇਟ ਕੀਤਾ ਇਹਦਾ ਰੀਟੈਸਟ ਦਾ, ਮਾਰਕੀਟ ਇੱਥੇ ਆਈ, मार्केट ने रीटेस्ट किया, असी एंट्री लगाई, साडा टारगेट की होएगा 1 to 2, तुसी 2 आर जिहड़ी है ना 2 रिस्क एंड रिवार्ड रेशो एटलीस्ट ਉਹਨੂੰ मतलब मिनिमम ਉਹਨੂੰ ਰੱਖो, ਉਸ ਤੋਂ ਉੱਪਰ ਤੁਸੀਂ ਜਿੰਨਾ ਮਰਜ਼ੀ ਜਾ ਸਕਦੇ ਹੋ, ਜਿੰਨੀ ਮਰਜ਼ੀ ਪ੍ਰੋਫਿਟ ਰਨ ਕਰਨਾ ਛੱਡ ਸਕਦੇ ਹੋ, ਪਰ ਐਟਲੀਸਟ ਸਾਡਾ ਫੋਕਸ 2 ਆਰ ਹੋਣਾ ਚਾਹੀਦਾ ਹੈ। 5 ਮਿੰਟ ਟਾਈਮ ਫਰੇਮ ਹੈ, ਮਾਰਕੀਟ ਵੋਲੇਟਾਈਲ ਹੋ ਸਕਦੀ ਹੈ ਇਸ ਟਾਈਮ ਫਰੇਮ ਦੇ ਅੰਦਰ ਤੇ 2 ਆਰ ਮਿਨੀਮਮ ਤੁਹਾਡੀ ਜਿਹੜਾ ਨਾ ਟਾਰਗੇਟ ਹੋਣਾ ਚਾਹੀਦਾ ਹੈ। ਮੈਂ ਫਿਲਹਾਲ ਇੱਥੇ ਟਾਰਗੇਟ ਕਰ ਰਿਹਾ प्रीवियस लो, अब प्रीवियस लो टारगेट की 3.93 ईजिली अचीव हो गया मेरा रिस्क एंड रिवार्ड रेशो। मतलब फर्ज कर दें कि तुसी $1000 लगाया है तो तुहाडा तकरीबन $3900 जिहड़ा ना ईजिली तुसी इस ट्रेड तो कमा सकते हो। ये होगी साडी बेरिश ऑर्डर ब्लॉक की एग्जांपल। आ साडी ट्रेड सक्सैसफुल गई, 3.93 आर साडा अचीव होया। उस तो बाद अगर असीं देखिए बुलिश ऑर्डर ब्लॉक की एग्जांपल, मार्केट ने इत्थे की कीता है, मार्केट ने इत्थे लिक्विडिटी लई, सैल साइड लिक्विडिटी, सैल साइड लिक्विडिटी लई, लिक्विडिटी आ ग्रैब की, इत्थे होना सी मार्केट स्ट्रक्चर शिफ्ट। होना सी साडा मार्केट स्ट्रक्चर शिफ्ट, मार्केट इत्थे तक आई नहीं, मतलब ये लिक्विडिटी हजे वैलिड नहीं। मार्केट ऊपर आई, मार्केट स्ट्रक्चर शिफ्ट नहीं होया, इन्हू मैं रिमूव कर दिंदा। मार्केट स्ट्रक्चर शिफ्ट नहीं होया, इसदा मतलब है मार्केट ने होर नीचे जाना है। मार्केट ने इत्थे बनाया इक्वल लो बनाया, आ इक्वल लो बनाने तो बाद भी मार्केट ने मार्केट स्ट्रक्चर शिफ्ट नहीं दिता इत्थे, इसदा मतलब है मार्केट होर थल्ले जाएगी। मार्केट ने की कीता, मार्केट ने आ लिक्विडिटी लई साडी सैल साइड लिक्विडिटी। कन्फ्यूजन ना हो इस पासे मैं डिलीट कर दिंदा, साडी एक्चुअल लिक्विडिटी जिहड़ी मार्केट ने ग्रैब की, फिर साडा मार्केट स्ट्रक्चर शिफ्ट असी इत्थे आ गया क्योंकि लास्ट मूवमेंट ये सी, इत्थे होया मार्केट स्ट्रक्चर शिफ्ट। मार्केट स्ट्रक्चर शिफ्ट होया, इत्थों प्राइस अग्रेसिवली मूव की, साडा बुलिश ऑर्डर ब्लॉक बनिया आहा, असी मार्केट स्ट्रक्चर शिफ्ट तो बाद लॉन्ग पोजीशन खोली इत्थे, टारगेट इनू लो नू कीता या तुसी ऑर्डर ब्लॉक नू टारगेट कर सकते हैं ते 2 आर रेशो अगर टारगेट की जाए तो इत्थे बन जाती साडी। आपां फिलहाल इनू करते हैं तो ईजिली साडा 3.15 आर यार साडी ईजिली अचीव होगी। ठीक है, $1000 लगाया, $3000 साडा ईजिली बन गया। तो इस तरह असी ट्रेड करते हैं ऑर्डर ब्लॉक्स में। तो हुण बिगनर्स वास्ते कुछ टिप्स, सब तो पहली जी टिप हैगी है वो हैगी है चार्ट की एनालिसिस प्रैक्टिस करो। डेमो अकाउंट के अंदर ऑर्डर ब्लॉक आइडेंटिफाई करो तो ट्रेड्स लो। जी सैकेंड टिप हैगी है वो तुहाडी पेशेंस, पेशेंस सब तो ज़्यादा इंपोर्टेंट आ ऑर्डर ब्लॉक्स या ICT या ट्रेडिंग के अंदर। ऑर्डर ब्लॉक हमेशा इमीजिएटली काम नहीं करते, पर जिथे कन्फर्मेशन मिले उत्थे एंट्री नू ट्रस्ट करो। तीसरी जी टिप हैगी है वो स्टॉप लॉस, क्योंकि मार्केट जी है अनप्रिडिक्टेबल आ ते रिस्क मैनेजमेंट जी है बहुत ज़्यादा इंपोर्टेंट आ, स्टॉप लॉस लाजमी लगाओ। दोस्तों ऑर्डर ब्लॉक ट्रेडिंग ते सब तो ज़्यादा जरूरी और पावरफुल कंसैप्ट सीगा जिहड़ा मैं तुहानूं इस वीडियो अंदर डिस्कस कीता। जे तुसी इस कंसैप्ट की प्रैक्टिस करो तो तुसी स्मार्ट मनी के फुट स्टैप्स नूं फॉलो कर सकते हो। अगली असी वीडियो विच डिस्कस करांगे किल जोन के बारे च, जिथे स्मार्ट मनी टाइम स्पैसिफिक एंट्री करदी है।
ਜੇ ਤੁਹਾਡਾ ਕੋਈ ਕੁਐਸਚਨ ਹੈ ਤੁਸੀਂ ਕਮੈਂਟ ਸੈਕਸ਼ਨ ਦੇ ਅੰਦਰ ਆਪਣਾ ਕੁਐਸਚਨ ਲਿਖੋ, ਮੈਂ ਉਹਦਾ ਆਨਸਰ ਦਊਂਗਾ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰੋ, ਕਮੈਂਟ ਸੈਕਸ਼ਨ ਵਿੱਚ ਆਪਣਾ ਫੀਡਬੈਕ ਲਿਖੋ ਤੇ ਆਪਣੇ ਦੋਸਤਾਂ ਦੇ ਨਾਲ ਇਹਨੂੰ ਸ਼ੇਅਰ ਕਰੋ ਤੇ ਚੈਨਲ ਟ੍ਰੇਡਰ AAG ਨੂੰ ਸਬਸਕ੍ਰਾਈਬ ਲਾਜ਼ਮੀ ਕਰੋ। ਔਰ ਹਾਂ, ਅਗਰ ਤੁਸੀਂ ਹੋਰ ਸੈਟਅਪ ਜਿਹੜੇ ਆ ਟ੍ਰੇਡ ਸੈਟਅਪ ਦੇਖਣਾ ਚਾਹੁੰਦੇ ਹੋ ਮੇਰੇ ਕਿ ਮੈਂ ਕਿਸ ਤਰ੍ਹਾਂ ਟ੍ਰੇਡ ਲੈਂਦਾ, ਮੈਂ ਟਵਿੱਟਰ ਤੇ ਡਿਸਕੋਰਡ ਦੇ ਅੰਦਰ ਮੈਂ ਆਪਣੇ ਚਾਰਟ ਐਨਾਲਾਈਜ਼ ਜਿਹੜਾ ਕਰਦਾ ਹੁੰਦਾ ਉਹ ਡੇਲੀ ਬੇਸਿਸ ਤੇ ਸ਼ੇਅਰ ਕਰਦਾ, ਉਹਨੂੰ ਐਨਾਲਾਈਜ਼ ਕਰਕੇ ਤੁਸੀਂ ਟ੍ਰੇਡ ਲੈ ਸਕਦੇ ਹੋ ਈਜ਼ੀਲੀ। ਮੈਂ ਦੋਨੇ ਪਲੇਟਫਾਰਮ 'ਤੇ ਆਪਣਾ ਟ੍ਰੇਡ ਆਈਡੀਆ ਸ਼ੇਅਰ ਕਰਦਾ ਜਿਹੜਾ ਤੁਹਾਡੀ ਟ੍ਰੇਡਿੰਗ ਜਰਨੀ ਨੂੰ ਹੋਰ ਜ਼ਿਆਦਾ ਇੰਪਰੂਵ ਕਰ ਸਕਦਾ ਹੈ। ਸ਼ੁਕਰੀਆ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਅੱਲਾ ਹਾਫਿਜ਼।